बिस्मिल्लाह रहमान रहीम। सज्जनों ते मित्रों अस्सलाम वालेकुम। दोस्तों साड़ी आज दी वीडियो दी मेहमान शख्सियत ने बाबा गुलजार अल मरूफ बाबा चेला जिन्हों का सबका पिंड लहड़ी ते मौजूदा टांडा है। ये जम्मू बार्डर के आखिरी पिंड ने ते इन्हां बजुर्गों की उम्र उन्होंने बकौल 118 साल है। इन्नी तवील जिंदगी उन्होंने की देखिया, आओ फिर उन्होंने को उन्होंने जिंदगी बातें सुनिए, उन्होंने जिंदगी दे गल्लां बातें सुनिए, उन्हें तवील जिंदगी दे अहम वाकयात जिहड़े उन्होंने देखे होए बरतोए उन्होंने दियां गल्लां सुनिए। तो उन्होंने कोलों पुछिए कि तुसीं अपनी तवील जिंदगी च की देखे, किहड़े किहड़े अहम वाकयात हुंदे देखे ते की देखिया, आओ फिर उन्होंने मिलिए ते उन्होंने नाल गल्लां बातें करिए। अस्सलाम वालेकुम बुजुर्ग। वालेकुम सलाम जी, की हाल चाल है बुजुर्ग? ठीक ठाक अल्लाह का करम। सेहत दी सुनाओ? सेहत और बुढ़े बंदे दी इस तरह की होंगी है ना। कितनी उम्र होगी अपनी? 118 साल से प्यार हाँ। 118 साल? हाँ माशाल्लाह जी माशाल्लाह। पहले बुजुर्ग हो जिन्हें मैं इन्नी उम्र मंडा की मैं गया ना। हाँ जी हाँ जी। पहले बुजुर्ग हो जिन्हें इन्नी उम्र? 54-55 पिंड मेरा आनी कोई नहीं। ठीक है ठीक है ठीक। अच्छा अपना नाम की है? गुलजार। गुलजार वाले साहब का की नाम है? ताजदीन। ते दादा जी का नाम? गराबा। गराबा। अच्छा केड़ा पिंड अपना? निक्की लाड़ी। निक्की लाड़ी हूँ टांडे रहने? हूँ टांडे रहते हो। ते निक्की लाड़ी दे मसलन आले दुआले मतलब शुरू था थोड़ा कोई रियासत कोई रियासत पिंड नहीं मतलब कैसे हुई लाड़ी है शुरू तो? अभी शुरू से लैके प्यो दादा साडा कोई पड़दादा पड़दूदा कोई उन्हों का बड़ा कोई सो किंगरे तो आया था। वो किंगरे तो आया था? हाँ। इतने लड़ी आया? हाँ। ठीक है ठीक है। तो थोड़ी मतलब 118 साल उम्र थोड़ी? हाँ। तुम फिर पाकिस्तान ते हिंदुस्तान बनते अपनी अखी देखा सब कुछ? चंगा हाँ, सब कुछ सब कुछ अखी देखा। बल्कि तुम तो जरा साढ़िया बड़िया का कोई बड़ा सी ना? अच्छा। वो अंब गरोटा पिंड जम्मू पर? अच्छा। वो खड़े केड़िया सदियों की गल है? अच्छा। वो उतों आया था वो पिंड मेरे प्यो ने मैंने दसा कि इतों सा। अच्छा। खानदान गया एदा मतलब तुम जम्मू गए हो कदे? वो जदों हिंदू मुसलमान कट्ठे रहते हैं मेले देखने के जाते रहे। अच्छा, जम्मू गए हो मेरा देख? बड़े बारी गए। अच्छा। प्यो मेरा ठड़की बड़ा भलवाना अकबर भलवान कला भोल तक जाते हैं। भी अपने जम्मू फिर सांबा भी देखा कोई? सांबा गोड़ा सारे देख के आते रहे भलवान। अच्छा। भलवान जाते रहे हैं। ठीक है ठीक। अकबर के कोल आते रहे ना गुंगे भलवान हो रही। अच्छा अच्छा अच्छा। क्या मरासी आते रहे ना? ठीक ठीक। अच्छा तो तुम अपने कोई बचपन की कोई दसो हो उधर मतलब कि बचपन की कोई यादगिरी कोई वाकया कोई अपना जिस टाइम पाकिस्तान से हिंदुस्तान बने तो तुम्हें किमें पता चलिया कि पाकिस्तान से हिंदुस्तान अलग अलग हो गए? ये उदों असं डंगर चारते हैं तो जहाज जाते हैं ऊन बड़े। अच्छा जी। निकी लाड़ी चारते हैं डंगर? ठीक है ठीक है। तो आह न्याण कुड़िया मुंडे ए छावे अस जहाज दी आह पैना। अच्छा जी। जो साढ़े पिंड मुंडे नौकर होए। अच्छा। ये जी कि 47 तो पहले की गल है? हाँ। जंगे जीम की गल? हाँ। जम तो उदों नौकरियां करके ना तो बाद उदो राज अंग्रेजा का ही जो अंग्रेजा ने पनाह ले जाना इधरों इस मुल्क चो तो उदों साडे पिंड मुंडे पैलस नहीं आ गए जो अंग्रेजा ने पनाह ले गया। अदू पैंस ला गए तो तुम भी कोई नौकरी की थी? मेरे भरा रजा कारण सन दो तो मैं यो नौकरी की जारी ठाने रफड़ा में जिनी कि 47 तुम्हें केड़ा कारनामा किया? 47 जी केड़ा कारनामा किया जरा पाकिस्तान से हिंदुस्तान बनया की फिर दस दसो वाक्य जरा? फिर कौडी भी खेलते रहे सारे काम करते रहे। नहीं जिस टाइम पाकिस्तान से हिंदुस्तान बनया तो उस वे तुम दसो अपना कोई वाक्य किस माँ डंगा चार जिमीदार करते हाँ कोई वो तो करते हो फिर कहते हो फिर मसना ही फिर जत्थियां फिर लड़े लुड़े आहो बस चले जाते रहने तकन सुनना। अच्छा। जिस टाइम कहते रफला रुफला रूह के बच्चे भैन नहीं सी? अच्छा। ठीक है ठीक है। मैं जिस टाइम कहते जत्थे के जत्थे पे तीन चार जने
ਬਹੁਤਾ ਆਏਗਾ ਪਿੰਡਾਂ ਦੀ ਸਾਰੀ ਦੁਨੀਆ ਜਾਲਡਾਰਾਂ ਦੇ ਨਾਲ ਖੜੇ ਹਨ ਤੇ ਨਸ ਆਏ ਹਨ ਸਾਰੇ ਠੀਕ ਠੀਕ ਜਾਲਡਾਰ ਹੀ ਖੜਦੇ ਰਹਿੰਦੇ ਸਾਰਿਆਂ ਨੂੰ ਅੱਛਾ ਤੇ ਆਪੇ ਪਿੱਛੇ ਰਹਿਣਾ ਤੇ ਦੁਨੀਆ ਗਾਹਾਂ ਜਾਣੀ ਲੋਕਾਂ ਨੇ ਉਹ ਜਿਹੜੇ ਬੰਦੇ ਗਾਹਾਂ ਗਏ ਤੇ ਉਹਨਾਂ ਦਾ ਪਤਾ ਹੀ ਨਹੀਂ ਲੈਣਾ ਕਿਸੇ ਦਾ ਨਸ ਹੁਣ ਠੀਕ ਆਪੋ ਆਪਣੀ ਜਾਨ ਦਾ ਧਿਆਨ ਰੱਖਣ ਨੂੰ ਫਿਕਰ ਜਾਣ ਤੇ ਪਿਆ ਪਿਆਰੇ ਆ ਜਾਣ ਦਾ ਠੀਕ ਜਦੋਂ ਨੌਗਰਾ ਵਾਲਾ ਸੂਬੇਦਾਰ ਵਡੋਇਆ ਅੱਛਾ ਜਦੋਂ ਸਿੱਖ ਗਏ ਨੇ ਅੱਛਾ ਉਹ ਕੁੜੀ ਨੇ ਸਿਰ ਲਾਇਆ ਸੀ ਉਹ ਦੁਖਦਾ ਨਹੀਂ ਸੀ ਅੱਛਾ ਕੁੜੀ ਨੇ ਸਿਰ ਲਾਇਆ ਅਸੀਂ ਨਾਲ ਦੇਖਣ ਆਏ ਸਾਂ ਸਾਂਗੇ ਚੱਕ ਦੇ ਮੁੰਡੇ ਸੌਲੀ ਦੇ ਅੱਛਾ ਜੀ ਦੋਏ ਭਰਾ ਮੇਰਾ ਵੱਡਾ ਭਰਾ ਤੇ ਅਸੀਂ ਅਸੀਂ ਮੁਸਲਮਾਨਾਂ ਦੇ ਸਾਥੀ ਹਾਂ ਉਸ ਵੇਲੇ ਇਹੋ ਹੀ ਮੈਂ ਸਿੱਖਾਂ ਨਾਲ ਗਿਆ ਜਿਸ ਵਜੇ ਇਹ ਲੋਕ ਫਿਰ ਦੂਜੇ ਲੋਕਾਂ ਨੂੰ ਵੀ ਡਾ ਪਏ ਅੱਛਾ ਜੀ ਸਾਨੂੰ ਤਾਂ ਤਰਾ ਉਦੋਂ ਲੱਗਾ ਜਦੋਂ ਚਮਿਆਰਾਂ ਦੇ ਕੋਠੇ ਫੂਕੇ ਨੇ ਚਰਪਾਲ ਕੋਲ ਸਾਡੀਆਂ ਕੌਮਾਂ ਨੂੰ ਉਦੋਂ ਡਰ ਲੱਗਾ ਇਹ ਬਨਵਾਸ ਵਿੱਚ ਬੰਦੇ ਹਨ ਇਹਨਾਂ ਨੇ ਖੋਹਵਾਈ ਕਰਨੀ ਲੁੱਟਣਾ ਕੁੱਟਣਾ ਹੁੰਦਾ ਜਾਂਦਾ ਲੋਕਾਂ ਨੂੰ ਠੀਕ ਹੈ ਔਰ ਬਾਕੀ ਹਿੰਦੂ ਮੁਸਲਮਾਨ ਸਾਰੇ ਸਿੱਖਾਂ ਦੇ ਖਿਲਾਫ਼ ਸਨ ਠੀਕ ਠੀਕ ਬਾਕੀ ਸਾਰੇ ਇੱਕ ਹਨ ਇਹ ਬਾਅਦ 'ਚ ਲੋਕਾਂ ਨੇ ਅੱਛਾ ਜਿਹਨੀ ਕਿ ਉਹ ਜਿਹੜਾ ਤੁਸੀਂ ਦੱਸਿਆ ਸੂਬੇਦਾਰ ਦਾ ਸਿਰ ਉਹ ਲੱਗਣ ਲਾਇਆ ਸੀ ਔਰਤ ਨੇ ਹਾਂ ਕੁੜੀ ਨੇ ਲਾਇਆ ਹਾਂ ਉਹ ਡਾਚੀ ਹੀ ਲੱਗੀ ਜੀ ਅੱਛਾ ਜੀ ਗੱਡੇ ਉਹਦੇ ਭਰਾਵਾਂ ਨੇ ਕਿਹੜੇ ਹਨ ਮਾਲ ਡੰਗਰ ਬੜਾ ਜਥਾ ਸੀ ਸਰਗੀ ਤੋਂ ਲੈ ਕੇ ਪਹਿਲਾਂ ਉਹ ਕਕਿਆਲ ਅਸੀਂ ਵਾਹੀ ਕੀਤੀ ਸੀ ਉੱਥੇ ਉਹ ਰਾਤ ਰਹੇ ਨੇ ਅੱਛਾ ਜੀ ਉੱਥੇ ਸਰਗੀ ਬੈਠ ਤੁਰੇ ਨੇ ਠੀਕ ਅਸੀਂ ਸਾਂਗੇ ਚੁੱਕੇ ਤੇ ਸੌਲੀ ਦੇ ਮੁੰਡਿਆਂ ਦੇ ਨਾਲ ਅਸੀਂ ਆਏ ਹਾਂ ਇਕੱਠੇ ਹੋ ਕੇ ਕੋਈ ਮੁੰਡੇ ਉੱਥੋਂ ਦੇ ਹਨ ਬੁਜਾਫਰ ਦੇ ਠੀਕ ਹਿੰਦੂ ਮੁੰਡੇ ਠੀਕ ਮਨਾਸ ਕੋਈ ਪਿੰਡੀ ਦੇ ਮਨਾਸ ਹਾਂ ਠੀਕ ਅਸੀਂ ਸਾਰੇ ਉੱਥੇ ਖੜੋਤੇ ਦੇ ਹਾਂ ਇਹ ਸੂਬੇਦਾਰ ਨੌਕਰੀ ਕਰਕੇ ਆਇਆ ਸੀ ਇਹ ਕੁੜੀ ਨੂੰ ਕਿਹੜੇ ਪਿੰਡ ਦਾ ਸੀ ਭਲਾ ਨੌਗਰਾਂ ਦਾ ਨੌਗਰਾਂ ਠੀਕ ਹੋਰ ਵੀ ਬੰਦੇ ਬੜੇ ਹਨ ਖੜੋਤੇ ਦੇ ਨੌਗਰਾਂ ਦੇ ਤੁਹਾਡੇ ਸਾਹਮਣੇ ਮੁੰਡਾ ਕਿਉਂ ਹੋਇਆ ਸਾਡੇ ਕੋਲ ਖੜੋਤੇ ਠੀਕ ਇਹ ਲਗਾ ਖੜਬ ਕੁੜੀਏ ਦਾਚੀ ਨੇ ਕਹੇ ਛੱਡ ਮੈਨੂੰ ਫੜਾ ਉਹ ਆਂਦੀ ਬਾਬਾ ਆਹ ਬੜਾ ਕੁਛ ਹੈ ਲੋਕ ਖੜੇ ਕਰੇ ਕਿਉਂਕਿ ਡੰਗਰ ਪਾਲ ਲਾ ਠੀਕ ਖੋਲ ਕੇ ਬੋਲੋ ਤੇ ਡਾਚੀ ਨਹੀਂ ਤੂੰ ਫੜ ਸਕਦਾ ਬਾਬਾ ਅੱਛਾ ਜੀ ਹਾਂ ਉਹ ਬੰਦੇ ਹੋ ਇਹਨਾਂ ਨੂੰ ਸਮਝਾਓ ਅੱਛਾ ਮੇਰੇ ਸੱਤ ਭਰਾ ਨੇ ਇਹਦਾ ਮਤਲਬ ਹੈ ਕਿ ਔਰਤ ਫਿਰ ਬਾਬਾ ਹੀ ਗਈ ਕੁੜੀ ਜਣੀ ਤਗੜੀ ਸੀ ਤਗੜੀ ਠੀਕ ਇਹ ਨਹੀਂ ਮੁੰਡੇ ਅੱਛਾ ਜੀ ਇਹ ਮਾਰੇ ਫੌਜੀ ਵਾਲੀਆਂ ਚਾਰਾਂ ਉਹਨੂੰ ਇਹ ਮਤਲਬ ਜਵਾਨ ਹੁਣ ਵੀ ਇਹ ਵੀ ਕੋਈ ਜਵਾਨ ਹੁਣ ਬੜਾ ਤਗੜਾ ਜਵਾਨ ਅੱਛਾ ਜੀ ਉਹਨਾਂ ਆਖਿਆ ਕੀ ਨਾਂ ਸੀ ਭਲਾ ਸੂਬੇਦਾਰ ਦਾ ਸਾਨੂੰ ਚੇਤਾ ਭੁੱਲ ਗਿਆ ਨਾ ਅੱਛਾ ਇਹਨਾਂ ਆਖਣ ਲੱਗਾ ਨਹੀਂ ਛੱਡਦੇ ਤਾਂ ਮੈਂ ਟੱਕੂਗਾ ਮਾਰਨੇ ਤੇ ਅੱਛਾ ਜੀ ਤੇ ਨਕੇਲ ਛੱਡ ਦੇ ਉਹਨਾਂ ਆਖਿਆ ਮੈਂ ਤੈਨੂੰ ਆਪੇ ਖੜਾ ਅੱਛਾ ਬਜ਼ੁਰਗੋ ਫਿਰ ਉਹਨੇ ਕੀ ਆਖਿਆ ਵੀ ਟਕੂਆ ਮੈਂ ਟਕੂਆ ਮਾਰਾਂਗਾ ਔਰ ਉਹ ਨਾ ਆਖਿਆ ਤਾਂ ਉਹ ਨਾ ਆਖਿਆ ਬਜ਼ੁਰਗਾ ਅੱਛਾ ਟਾਲ ਜਾ ਤੂੰ ਉੱਥੋਂ ਕਿਸੇ ਦਾ ਡੰਗਰ ਸ਼ੰਗਰ ਲੈ ਲੈ ਠੀਕ ਹੈ ਠੀਕ ਤੇ ਇਹ ਡਾਚੀ ਨਹੀਂ ਤੂੰ ਖੜ ਸਕਦਾ ਠੀਕ ਹੈ ਤੇ ਉਹ ਆਖਣ ਲੱਗਾ ਛੱਡੀ ਦੇ ਨਹੀਂ ਤਾਂ ਮੈਂ ਟਕੂਆ ਮਾਰ ਕੇ ਵੱਢੀ ਜਾਂਦਾ ਅੱਛਾ ਜੀ ਉਹ ਨਾ ਆਖਿਆ ਫਿਰ ਠੀਕ ਹੈ ਤੂੰ ਜੇ ਵੱਢਣਾ ਤਾਂ ਫਿਰ ਤੂੰ ਵੱਢ ਕੇ ਲਾ ਅੱਛਾ ਜੀ ਉਹਨੇ ਲਾ ਲਈ ਤਲਵਾਰ ਅੱਛਾ ਜੀ ਮਿਆਨ ਉਹਨੇ ਟਕੂਆ ਗੋਰਿਆ ਨੂੰ ਮਾਰਿਆ ਮਿਆਨ ਤੇ ਟਕੂਆ ਕਿਤੇ ਜਾ ਪਿਆ ਤੇ ਆਖਣ ਲੱਗੀ ਹੁਣ ਆਪਣਾ ਆਪ ਸਾਫ ਅੱਛਾ ਜੀ ਹੁਣ ਤਲਵਾਰ ਮਾਰੀ ਸਿਰ ਲਾ ਹੜਿਆ ਉਹਦੇ ਭਰਾ ਦੌੜ ਗਿਆ ਉਹਨਾਂ ਨੇਜੇ ਦੇ ਉੱਤੇ ਸਿਰ ਟਿੰਗ ਲਿਆ ਅੱਛਾ ਜੀ ਅਸੀਂ ਫਿਰ ਨੱਸ ਗਏ ਉੱਥੋਂ ਪਿਛਾਂ ਨੂੰ ਅੱਛਾ ਜੀ ਹੁਣ ਸਿੱਖਾਂ ਦਾ ਕਤਲਾਮ ਕਰਨ ਲੱਗ ਪੈਣਾ ਠੀਕ ਸਿੱਖ ਪਹਿਲਾਂ ਨਹਿਣ ਕਿਸੇ ਨੂੰ ਵੀ ਰਾਜ ਛੇੜਿਆ ਠੀਕ ਠੀਕ ਖੁਦ ਤਿੱਥੇ ਆ ਉਹਨਾਂ ਨਾਲ ਛੇੜੀ ਠੀਕ ਉਹਨਾਂ ਨੇ ਫਿਰ ਜਾ ਕੇ ਉੱਥੇ ਤਮੋਲ ਪਾਇਆ ਠੀਕ ਅਤੇ ਹੋਰ ਫਿਰ ਉਹ ਦੂਸਰਾ ਦੱਸੋ ਵਾਕਿਆ ਉਹ ਆਪਣੇ ਉਹਦਾ ਨਾਂ ਉਹ ਜਿਹੜਾ ਹੈ ਕਰਮ ਸਿੰਘ ਦਾ ਵਾਕਿਆ ਉਹ ਮੁਸਲਮਾਨ ਹੋ ਕੇ ਆ ਗਿਆ ਉਹਦਾ ਉਹਦਾ ਨਾਂ ਟਾਂਡੇ ਦਾ ਸੀ ਕਰਮ ਸਿੰਘ ਆਹ ਨਜ਼ੀਰੁੱਲਾ ਸਲਾਮ ਸੀ ਉਹਦਾ ਨਾਂ ਪਿਆ ਵਾ ਜਿਹੜੇ ਉਹਨੂੰ ਸਲਾਮ ਕਬੂਲ ਕਰ ਲਿਆ ਕਰਮ ਸਿੰਘ ਨੇ ਆਹੋ ਅਤੇ ਉਹ ਟਾਂਡੇ ਦਾ ਸੀ ਨਾ ਆਹੋ ਅਤੇ ਉਹਦਾ ਵਾਕਿਆ ਦੱਸੋ ਫਿਰ ਕੀ ਬੰਦਾ ਕਿ ਬਣਿਆ ਉਹ ਉਹ ਇੱਥੇ ਰਹਿੰਦਾ ਰਿਹਾ ਸਿਆਲਕੋਟ ਤੋਂ ਉਹਨੂੰ ਕੋਹਨੂੰ ਲਾ ਰਿਹਾ ਉੱਥੇ ਮੁੰਡੇ ਕੰਮ ਕਰਦੇ ਰਹੇ ਨੇ ਮੁੰਡੇ ਇੱਥੇ ਕੰਮ ਕਰਦੇ ਅੱਜ ਫਿਰ ਉਹ ਆ ਗਿਆ ਉਹਨੇ ਆਪਣੀ ਜ਼ਮੀਨ ਦੇ ਬਾਰੇ ਵੀ ਕੇਸ ਕੀਤਾ ਸੀ ਅੱਛਾ ਅਤੇ ਆਹ ਲੋਕ ਨੇ ਸਾਨੂੰ ਉਹਨੂੰ ਦਿੰਦੇ ਪਾਏ ਠੀਕ ਇਹਨਾਂ ਨੇ ਬਾਹਰ ਦਾਲਤਾਂ 'ਚ ਆਖਿਆ ਜੀ
आसरा बंदा ही ठीक डर आ पहले पुत्र हैं ठीक है उन्होंने वो गंगोर जमीन लाट करा के दी थी करम सिंह ज गड्डिया भी मतलब चल दिया रही बसा सारे काम बसा के सवार अमृतसर आता आहो मैं दस दिन करम सिंह ने मतलब बसा अंदर माणू चल दिया अमृतसर आहो आहो वो करम सिंह हाँ ठीक है तो फिर वो जो वाक्य करम सिंह का दसिया भी कुड़ी वाला जिस टाइम जम्मू गए आज मुसलमान जो हो गया कुड़िया छड़ाइया उन्हें ठीक हिंदुओं को ठीक तो कुड़ी ने आख्या भी मैं तेरा तू सारे इज्जत बचाई है ठीक तो मैं भरावान कह के तेरे ना निकाह कर लाँगे तो चल सारे नाल चल कप्पा दे विच कप्पा दे विच दुनिया टक्की उन्होंने नाल फिर सियालकोट आ गए ठीक उसका नाम हूँ पैदा नजीर उल्लाह सलाम ठीक बहुत बहुत हो गया था ठीक मुसलमान होके मरे ठीक ठीक तो कुरान पहला भी पढ़िया था ठीक ठीक जिन्हें वो करम सिंह मुसलमान हो गया नजर उल सलाम दस नाम हाँ ठीक तो बाद तुम जिस टाइम पाकिस्तान तो हिंदुस्तान बने तो तुम जो दस दौ भी मतलब अं भी लड़े हाँ मतलब जत्थियों मतलब को गए हो गए वो जो गए नहीं करके चलाया तो उन्होंने गन्ना छड़ दी शुरू तो गल करो भाई शुरू तो सारी गल जत्थे के नाल गए बाकी दुनिया से बार्डर से बैठी दी थी ठीक है बसातरों पार ठीक है तो सानू अगे घलिया ठीक है अं जाके तेरे इन्होंने दो किलियां पिंड ही अच्छा टेडो टेडो है ठीक है जाके कोल जाके तारा जी जंगला जी अच्छा किड़े पिंड को रामगढ़ खेड़ी रामगढ़ को ठीक है थाने ठीक है थाने भी हाथ ठीक ठीक हाथों बार ना जाए बोली सिक्की पे आखिरी बोली बोलने तो तरे कट्ठे को आओ जाके चलाए उसे बेड़े के बच्चे अच्छा तो उन्होंने गन्ना बीजी दी उन्होंने चला दी अच्छा जी तो खड़ गए तो उसे सारी नस के चले आए जी तो अं सारी रात ढेड रगड़ते रहे तैयार का रोलियां साढ़िया अं महा पुजे ठीक मुड़के कोई भी गया तो फिर अच्छा ठीक तो थोड़े दौर से उस वक्त मतलब थोड़ा पिंड लहरी है हाँ इतने बाद चाहे उन्होंने टांडे टांडे बाद चाहे इतने किन्नी देर होया जी इतने सानू जब सिख चले गए तो कोठे काटे फूक हो गए है ना अच्छा तो फिर बाद खानपुरी तो असं तो भड़ी गए अच्छा नमनीर हो दी ठीक है त्रै चार घर से पहला सारी दुनिया इन्हें लोगों ने छप्पर पाए भाई कि बन के खूह से असी पहला आए ऐसा तजाइया मुंडे ने जन रखी दी ने कैंचियां कूचियां हाथा अं कट्ठा पाया चार पाँच घर अं कट्ठे गए बल्कि बूढ़ा इको गए पंजा चौं घर अच्छा तुम ये दसो भाई अपने दौर चीज दस कबड्डी कुड़ी भी खेडी है फिर पहला मैं खेलता रहा जरपाल के हैं जड़े मुंडे अच्छा हिंदू मुंडे अच्छा उन्होंने डंगे चारने खेलते अच्छा जी तो पड़ियारी का मुंडा तो सांगे चक दे बजापर दे अच्छा जी इन्हें मुंडे ना खेलते रहे अच्छा जी फिर जदों जंग के दौरान त्रै साल रहे मोहाल नस के गए थे उत कश्मीरियां मेरा जुट थी अच्छा जी तो जिते जुट पाना तो जिते जाना तो ठीक है छफी मोबालिया हों कश्मीरी अच्छा जी बड़े जवाना उन्होंने फड़ना ठीक जड़े वो तो हौले होने उन्हें तो मैं जाना ठीक है जी बज बेड़े वह सह कटाने लिए मैं भी चली जाना ठीक है जी तो बड़ियाने भी मैंने सद्या गया अच्छा वो कार आवे बड़ियाने का मुंडा ही थोड़ी शादी चलो ओकड़ी गल उतर आई थोड़ी शादी पाकिस्तान बनने तो पहले हुई है बाद हुई उत्तर रस्ते हुई ही अच्छा वो जंजना रिश्ता हुआ ही तो जिस टाइम थोड़ी शादी हुई है उस वे कि बरात गई है वो थोड़े जी हैं जिन्हें को मैं रहा हाँ ना दुकान ही साड़ी कट्ठी ठीक है बुढ़िया बंदे कोई दस बारह के ठीक ठीक तो उस वे की बंदा खाना खुना खुआया जाता है बरात
ਉਹਦੇ ਜੋ ਕੋਈ ਕੁੱਕਰ ਦੇਸੀ ਪੱਕਣੇ ਦੇਸੀ ਕੁੱਕਰ ਉਸ ਵੇਲੇ ਆਹੋ ਅੱਛਾ ਅਤੇ ਕੁੱਕਰ ਪੱਕਣੇ ਬੱਕਰੇ ਹੀ ਪੱਕਦੇ ਹਨ ਸਭ ਕੁਝ ਹੁੰਦਾ ਹੈ ਅਤੇ ਉਹ ਉਸੇ ਦਿਨ ਇੱਕੋ ਘੜੀ ਦੇ ਟਾਈਮ ਦੇ ਵਿੱਚ ਗੱਲ ਹੋਈ ਪੈਸੇ ਜਾਂ ਕਿਸੇ ਦੇ ਦੇਣੇ ਹਨ ਨਹੀਂ ਪਹਿਲੇ ਵਕਤਾਂ 'ਚ ਇਹ ਵੀ ਹੁੰਦਾ ਨਾ ਭਾਈ ਰਾਤਾਂ ਨੂੰ ਜਾਂਜ ਜਾਂਦੇ ਰਹੇ ਰਾਤਾਂ ਨੂੰ ਬਰਾਤ ਜਾਂਦੇ ਉਹ ਜਿੰਨਾ ਹੋਰ ਲੋਕਾਂ ਦੀਆਂ ਦੇਖਦੇ ਰਹੇ ਹੈਗਾ ਉਹ ਸਾਡੇ ਚਾਚੇ ਬਾਬਿਆਂ ਦੀਆਂ ਭਰਾਵਾਂ ਦੀਆਂ ਉਹ ਰਾਤੀਆਂ ਨੂੰ ਜਾਂਦਾ ਮੁਸਲਮਾਨਾਂ ਦੇ ਵੀ ਸਾਰਿਆਂ ਦੀਆਂ ਰਾਤੀਆਂ ਨੂੰ ਜਾਂਦੀਆਂ ਇਹ ਤਾਂ ਹੋਰ ਉਸ ਵੇਲੇ ਖਾਣੇ ਖੁਣੇ ਆਮ ਤੌਰ 'ਤੇ ਕਿਹੜੇ ਖਵਾਏ ਜਾਂਦੇ ਰਹੇ ਖਾਣੇ ਉਹਦਾ ਦਾਲ ਚੌਲ ਚੱਲਦਾ ਸੀ ਦਾਲ ਚੌਲ ਅੱਗੋ ਸ਼ਰਤ ਬਾਹਰ ਦੇ ਵਿੱਚ ਲੋਕ ਦਾਲ ਚੌਲ ਕਹਿੰਦੇ ਉਹ ਪ੍ਰੀਆ ਪ੍ਰੀਆ ਵੀ ਦੱਸਦੇ ਨੇ ਚੱਲਦਾ ਪ੍ਰੀਆ ਇਹ ਸੀ ਭਾਈ ਜਿਹਦੇ ਕੋਲ ਹਿੰਮਤ ਹੋਣੀ ਉਹਨੇ ਘਿਓ ਦੇਣਾ ਦੀ ਸ਼ੱਕਰ ਦੇਣੀ ਠੀਕ ਹੈ ਅਤੇ ਨਹੀਂ ਤਾਂ ਦਾਲ ਚੌਲ ਨਹੀਂ ਤਾਂ ਖੰਡ ਉਹ ਬੰਦਾ ਪਾਉਂਦਾ ਸੀ ਜਿਹਦਾ ਕੋਈ ਉੱਧਰ ਹੱਥ ਹੁੰਦਾ ਹੈ ਅੱਛਾ ਜਿਹਨੂੰ ਮੰਗਵਾਈ ਦਿੰਦੀ ਠੀਕ ਠੀਕ ਮੇਰੇ ਸ਼ੱਕਰ ਤਾਂ ਠੀਕ ਘਿਓ ਚੱਲਦਾ ਇੱਕ ਪਰਿਆ ਉਹ ਹੁੰਦਾ ਸੀ ਨਾ ਉਹਨੂੰ ਪਰਿਆ ਆ ਰਿਹਾ ਠੀਕ ਠੀਕ ਅਤੇ ਦੂਸਰੀ ਵਾਰੀ ਦਾਲ ਚੌਲ ਅਤੇ ਜਿਸ ਟਾਈਮ ਪਾਕਿਸਤਾਨ ਅਤੇ ਹਿੰਦੁਸਤਾਨ ਬਣਿਆ ਉਸ ਵੇਲੇ ਤੁਹਾਨੂੰ ਤੁਹਾਡਾ ਫੁੱਲ ਜਵਾਨ ਹੋਏ ਦੇ ਸਹੀ ਤਰ੍ਹਾਂ ਆਹੋ ਕੋਈ ਬਾਹਰ ਅੰਦਰ ਕੰਮ ਸ਼ੰਮ ਕੀ ਕਰਦੇ ਹੋ ਉਸ ਟਾਈਮ ਬਾਹਰ ਅੰਦਰ ਬੋਰੀ ਵੀ ਪਾਈ ਦੀ ਹੈ ਉਸ ਵਕਤ ਆਹੋ ਪਾਕਿਸਤਾਨ ਅਤੇ ਹਿੰਦੁਸਤਾਨ ਉਮਰ 'ਚ ਵੀ ਕੰਮ ਕੀਤੇ ਦੇ ਠੀਕ ਜਾਨੀ ਪਾਕਿਸਤਾਨ ਅਤੇ ਹਿੰਦੁਸਤਾਨ ਬਣਨ ਤੋਂ ਪਹਿਲਾਂ ਆਹੋ ਅੱਛਾ ਜੀ ਉਮਰ 'ਚ ਵੀ ਕੰਮ ਕਰਦੇ ਰਹੇ ਹਾਂ ਆਲੂਆਂ ਸ਼ਾਲੂਆਂ ਦਾ ਗੋਭੀ ਦਿੰਦੀ ਆ ਗੋਡੀਆਂ ਗਾਡੀਆਂ ਠੀਕ ਅਤੇ ਉਸ ਵਕਤ ਪਾਕਿਸਤਾਨ ਬਣਨ ਤੋਂ ਪਹਿਲਾਂ ਕਿਹੜਾ ਮਤਲਬ ਕਿ ਅੱਜ ਕੱਲ੍ਹ ਜਿਹੜਾ ਸਿੱਕਾ ਰੁਪਈਆ ਕਹਿੰਦੇ ਨੇ ਉਸ ਵੇਲੇ ਕਿਹੜਾ ਸਿੱਕਾ ਚੱਲਦਾ ਰਿਹਾ ਮੋੜੀਆਂ ਇਹ ਪੈਸੇ 'ਚ ਇੱਕ ਵੱਡਾ ਰੁਪਈਆ ਹੁੰਦਾ ਸੀ ਉਹਨੂੰ ਕੀ ਨਾ ਕਹਿੰਦੇ ਨੇ ਉਦੋਂ ਦਿਹਾਨੀਆਂ ਵੀ ਹੁੰਦੀਆਂ ਹਨ ਦੋ ਰੁਪਈਆਂ ਵਾਲੀਆਂ ਵੀ ਆਨੇ ਹੁੰਦੇ ਹਨ ਠੀਕ ਹੈ ਠੀਕ ਹੈ ਅਤੇ ਧੇਲਿਆਂ ਨੇ ਵੀ ਸੌਦੇ ਲੈ ਦੇਣੀਆਂ ਹਨ ਦੰਬੜੀਆਂ ਦੇ ਲੈ ਦੇ ਦੰਬੜੀ ਮੋਟੀ ਹੁੰਦੀ ਆ ਅੱਛਾ ਧੇਲਾ ਛੋਟਾ ਹੁੰਦਾ ਅੱਛਾ ਸਭ ਤੋਂ ਛੋਟਾ ਸਿੱਕਾ ਕਿਹੜਾ ਸੀ ਦੰਬੜੀ ਦੰਬੜੀ ਉਹ ਛੋਟਾ ਸੀ ਸਭ ਤੋਂ ਹਾਂ ਜਿਹਨੀ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਟੈਡੀ ਪੈਸਾ ਕਹਿੰਦੇ ਤਾਂ ਉਸ ਵੇਲੇ ਦੰਬੜੀ ਜਿਹਨੇ ਸਭ ਤੋਂ ਛੋਟਾ ਸੀ ਠੀਕ ਅਤੇ ਇੱਧਰ ਦਾ ਸਿੱਕਾ ਅਤੇ ਉੱਧਰ ਦਾ ਕਸ਼ਮੀਰ ਦਾ ਸਿੱਕਾ ਕੋਈ ਫਰਕ ਸੀ ਜਾਂ ਇੱਕ ਹੀ ਚੱਲਦਾ ਰਹੇ ਨਹੀਂ ਉਦੋਂ ਇੱਕ ਹੀ ਚੱਲਦਾ ਇੱਕ ਹੀ ਚੱਲਦਾ ਰਹੇ ਹਾਂ ਕੋਈ ਫਰਕ ਤਾਂ ਨਹੀਂ ਉੱਧਰ ਵਾਲੇ ਉਦੋਂ ਕੋਈ ਫਰਕ ਨਹੀਂ ਕੋਈ ਫਰਕ ਨਹੀਂ ਫਰਕ ਤਾਂ ਬਾਅਦ 'ਚ ਪਿਆ ਜਦੋਂ ਘੁੰਮਦਾ ਤੋ ਜਦੋਂ ਬੰਦਾ ਅੰਗਰੇਜ਼ ਚਲਾ ਗਿਆ ਫਿਰ ਬਾਅਦ 'ਚ ਇੱਧਰ ਦੀ ਘੁੰਮਦਾ ਬੰਦਾ ਪਾਕਿਸਤਾਨ ਅਤੇ ਹਿੰਦੁਸਤਾਨ ਬਣ ਗਿਆ ਉਹ ਪੈਸੇ ਅਸੀਂ ਉੱਥੇ ਦੇ ਕੇ ਸੌਦਾ ਲੈਂਦੇ ਰਹੇ ਹਾਂ ਤਾਂ ਠੀਕ ਹੈ ਉਹ ਪੈਸੇ ਉੱਧਰ ਪਾਉਂਦੇ ਹਨ ਉਹ ਇੱਧਰ ਠੀਕ ਹੈ ਉੱਧਰ ਖਾਸ ਲੋਨ ਦੀ ਜ਼ਰੂਰਤ ਹੁੰਦੀ ਸੀ ਅੱਛਾ ਜੀ ਹਾਂਜੀ ਅਤੇ ਆਮ ਪਹਾੜਾਂ ਦੇ ਵਿੱਚ ਅਜੇ ਵੀ ਜਿਹੜੀ ਕੋਈ ਕਰਾਚੀ ਕਰੂਚੀ ਵੱਲੋਂ ਲੋਨ ਉੱਧਰ ਜ਼ਿਆਦਾ ਹੁਣ ਤਾਂ ਉਹ ਪਹਾੜੀਆਂ ਹੀ ਇੱਧਰ ਆ ਗਈਆਂ ਨਾ ਠੀਕ ਠੀਕ ਉਹ ਇੱਧਰ ਨਹੀਂ ਹਨ ਇੱਧਰ ਲੂਣ ਕੇ ਜਾਂਦਾ ਰਿਹਾ ਠੀਕ ਬਹੁਤਾ ਠੀਕ ਹੈ ਦਾਲ ਜਾਣੀ ਜਿਹਨੀ ਸਮਗਲਿੰਗ ਜਿਹੜਾ ਇੱਧਰੋਂ ਮਾਲ ਹੋਣਾ ਉਹ ਲੂਣ ਅਤੇ ਦਾਲ ਜਾਣੀ ਆਪਦੇ ਸ਼ੱਕਰ ਅੱਛਾ ਇਹੋ ਜਿਹੀਆਂ ਚੀਜ਼ਾਂ ਜਿੰਨੀ ਇਹ ਇੱਧਰੋਂ ਜਾਣੀ ਤਾਂ ਉੱਧਰੋਂ ਕਿਹੜੀ ਕਿਹੜੀ ਜਾਣੀ ਹੈ ਉੱਧਰੋਂ ਮਿੱਟੀ ਦਾ ਤੇਲ ਅਤੇ ਖੰਡ ਮਿੱਟੀ ਦਾ ਤੇਲ ਅਤੇ ਖੰਡ ਉੱਧਰੋਂ ਆਉਣੀ ਚੌਲ ਅੱਛਾ ਇਹ ਉੱਧਰੋਂ ਆਉਣੇ ਹਾਂ ਅਤੇ ਅਗਰ ਮਤਲਬ ਸਾਰੇ ਸਮਗਲਿੰਗ ਹੀ ਹੁੰਦੇ ਰਹੇ ਜਾਂ ਕੋਈ ਇਸ ਤਰ੍ਹਾਂ ਵੀ ਦੱਸ ਕੇ ਵੀ ਲਿਆਉਂਦੇ ਰਿਹਾ ਦੱਸ ਕੇ ਰਿਹਾ ਕੋਈ ਵੀ ਅੱਛਾ ਫਿਰ ਦੱਸ ਕੇ ਕੋਈ ਧੀ ਫੜ ਲੈ ਵੀ ਨਹੀਂ ਈਦ ਈਦ ਵੀ ਨਹੀਂ ਕਰ ਸਕਦਾ ਵਾਰੀ ਵਾਰੀ ਅਤੇ ਡੰਗਰ ਬੱਛਾ ਵੀ ਨਹੀਂ ਆ ਜਾ ਸਕਦਾ ਯਾਰ ਡੰਗਰਾਂ ਨੇ ਵਿਚਾਰ ਲਾ ਕੇ ਡੰਗਰ ਲਿਆਉਂਦੇ ਰਹੇ ਅੱਛਾ ਡੰਗਰਾਂ ਵਿਚਾਰ ਲਾ ਕੇ ਡੰਗਰ ਲਿਆ ਚੌਣੇ ਜਾਂਦੇ ਹਨ ਤੂੰ ਤੁਹਾਡੇ ਚੁਗੜ ਗਏ ਠੀਕ ਠੀਕ ਅਤੇ ਵਿਚਾਰ ਲਾ ਲਿਆਉਣਾ ਜਿਹਨੀ ਉਹ ਜੇ ਕਿਸੇ ਨੇ ਮੁੱਲ ਲੈਣਾ ਤਾਂ ਵੀ ਵਿਚਾਰ ਲਾ ਲਿਆਉਣਾ ਠੀਕ ਠੀਕ ਰਸਾ ਬੱਕਰਾ ਪਾਲ ਲੈਣਾ ਅੱਛਾ ਅੱਛਾ ਠੀਕ ਅਤੇ ਉਹ ਜਿਹੜੀਆਂ ਹੁਣ ਮਸਲਾਂ ਅੱਜ ਕੱਲ੍ਹ ਤਾਂ ਇਹਨਾਂ ਨੂੰ ਕਹਿੰਦੇ ਨਾ ਪੋਸਟਾਂ ਉਹਨਾਂ ਨੂੰ ਚਬੁਰਜੀਆਂ ਕਹਿੰਦੇ ਰਹੇ ਹਨ ਚਬੁਰਜੀਆਂ ਚਬਾਜੀਆਂ ਕੋਈ ਨਾ ਹੁਣ ਕਹਿੰਦੇ ਕੀ ਕਹਿੰਦੇ ਹੁਣ ਉਹ ਉਹਨਾਂ ਨੂੰ ਕਹਿੰਦੇ ਹਨ ਤੌਰੀਏ ਪੁਲਿਸ ਵਾਲੇ ਤੌਰੀਏ ਅਤੇ ਉਹ ਤਾਂ ਕਹਿੰਦੇ ਹਨ ਜਿਸ ਤਰ੍ਹਾਂ ਰੇਂਜਰ ਵਾਲੇ ਨੂੰ ਜਿਸ ਪਲੀਜ਼ ਆ ਬਾਰਡਰ ਪੁਲਿਸ ਅਤੇ ਉਹਨਾਂ ਨੂੰ ਤੌਰੀਏ ਆਹਦੇ ਤੌਰੀਆ ਇਤਿਹਾਸ ਪੁਲਿਸ ਗਏ ਸੀ ਠੀਕ ਠੀਕ ਅਤੇ ਦੂਣਾ ਪਾਸ ਉੱਧਰ ਵੀ ਆ ਸੀ ਅਤੇ ਇੱਧਰ ਵੀ ਜਾਂ ਇੱਕ ਹੀ ਉਹਨਾਂ ਦੀ ਗਈ ਉਹਨਾਂ ਦੀ ਹੀ ਸਿਰਫ ਆ ਇੱਧਰ ਦੀ ਕੋਈ ਠੀਕ ਠੀਕ ਇੱਧਰ ਕੋਈ ਨਹੀਂ ਹਾਂ ਠੀਕ ਉਹ ਕਿਹਾ ਲੋਕ ਜਿਹੜੇ ਤੇਰੇ ਜਿਹੜੇ ਹੁੰਦੇ ਹਨ ਅੱਛਾ ਇਹਨਾਂ ਨੇ ਕਮਾਈਆਂ ਕਰਨੀਆਂ ਕੁਝ ਪੈਸੇ ਉਹਨਾਂ ਨੂੰ ਦਵਾਉਣੇ ਕੁਝ ਕੁਝ ਆਪੇ ਖਾ ਉਸ ਵਕਤ ਤੁਹਾਡੇ ਦੌਰ 'ਚ ਕਿਹੜੀ ਖੇਡ ਮੰਦਾ ਕਿ ਮਸ਼ਹੂਰ ਸੀ ਮੰਦਾ ਕਿ ਜ਼ਿਆਦਾਤਰ ਕਿਹੜੀ ਖੇਡ ਖੇਡੀਆਂ ਨੇ ਖੇਡ ਇਹ ਚਰਵਾਲ ਤਾਂ ਖੇਡਦੇ ਨਾ ਬਿੱਲ ਬੱਚਾ ਅਤੇ ਛੱਪੋ ਲਿਖੀਆਂ ਬਿੱਲ ਬੱਚਾ ਉਹ ਕਿਹੜੀ ਗੇਮ ਸੀ ਬਿੱਲ ਬੱਚਾ ਪਾਲਣ ਤਾਂ ਡੰਡ ਪਲਾਮ ਖੇਡਣੀ ਲੁਧਿਆਣਾ ਖੇਡਣਾ ਭੁੱਲੀ ਅੱਛਾ
ਟਕੁੱਲੀ ਲੂਤਿਆਂ ਟਕੁੱਲੀ ਜਿਹੜੇ ਲੂਤਿਆਂ ਟਕੁੱਲੀ ਹੁੰਦੇ ਨੇ ਉਹ ਜਦੋਂ ਦਮੜੀਆਂ ਨਾਲ ਸੌਦਾ ਲੈਂਦੇ ਹੈ ਉਦੋਂ ਦੀ ਗੱਲ ਆ ਠੀਕ ਆ ਠੀਕ ਆ ਉਹ ਕਰਕੇ ਚਲਾਣੇ ਲੂਤਿਆਂ ਨਾਲ ਠੀਕ ਆ ਠੀਕ ਲੋਹਾ ਥੱਕ ਜਾਂਦੇ ਹਨ ਘਰ ਤੁਹਾਡੇ ਦੌਰ 'ਚ ਮਤਲਬ ਕਿ ਜਿਹੜੇ ਵੱਡੇ 'ਚ ਇਹ ਤਾਂ ਬੱਚਿਆਂ ਦੀਆਂ ਖੇਡਾਂ ਹੋ ਗਈਆਂ ਨੇ ਜ਼ਿਆਦਾਤਰ ਅਤੇ ਜਵਾਨਾਂ ਦੀਆਂ ਖੇਡਾਂ ਮਤਲਬ ਕੁਸ਼ਤੀ ਕੁਸ਼ਤੀ ਅਤੇ ਕੁਸ਼ਤੀਆਂ ਕੁਸ਼ਤੀਆਂ ਦੇ ਕਬੱਡੀ ਅਤੇ ਤੁਹਾਡੇ ਦੌਰ ਦੇ ਮਸ਼ਹੂਰ ਖਿਲਾੜੀ ਕੋਈ ਦੱਸੋ ਉਸ ਵਕਤ ਕਿਹੜੇ ਕਿਹੜੇ ਰਹੇ ਸਾਡੇ ਦੌਰ 'ਚ ਹਾਂ ਅਤੇ ਕਬੱਡੀ ਦਾ ਅਤੇ ਕੋਕੂਲਾਂ ਕੋਲਾਂ ਮੀਰ ਅਹਿਮਦ ਅਤੇ ਸ਼ਫੀ ਜਿਹੜਾ ਸਾਬਰ ਕਸ਼ਮੀਰੀ ਸੀ ਨਾ ਮਾੜੇ ਜਿਹੜਾ ਹਾਂਜੀ ਹਾਂਜੀ ਇਹ ਸਹੁਰਿਆਂ ਦੇ ਪਿੰਡ ਆਣ ਕੇ ਰਿਹਾ ਦਾ ਅੱਛਾ ਅੱਛਾ ਇਹਦਾ ਉਹ ਇੱਕ ਭਰਾ ਸੀ ਅੱਛਾ ਮੀਰ ਅਹਿਮਦ ਅੱਛਾ ਜੀ ਅਤੇ ਉਹ ਚਾਚਾ ਤਾਇਆ ਦਾ ਲੱਗਦਾ ਸੀ ਜਿਹੜਾ ਛੱਬੀ ਸੀ ਅੱਛਾ ਜੀ ਉਹ ਵੱਡਿਆ ਭਲਵਾਨ ਨਾਲ ਪਹਿਲਵਾਨਾਂ ਨਾਲ ਕੌਡੀ ਖੇਡਦਾ ਸੀ ਜਾਣੀ ਕਿ ਕੁਸ਼ਤੀ 'ਚ ਮਸ਼ਹੂਰ ਸੀ ਕੁਸ਼ਤੀ 'ਚ ਘੋੜਾਂ 'ਚ ਕੌਡੀ 'ਚ ਕੌਡੀ 'ਚ ਅੱਛਾ ਅਤੇ ਕੁਸ਼ਤੀ 'ਚ ਕੁਸ਼ਤੀ ਦੇ ਵਿੱਚ ਗੁੰਗਾ ਭਲਵਾਨ ਗੁੰਗਾ ਭਲਵਾਨ ਅਤੇ ਨਹੀਂ ਆਪਣੇ ਇਹਦੇ ਹੋ ਗਏ ਨਾ ਬਾਹਰੋਂ ਆਪਣੇ ਇਲਾਕੇ ਦਾ ਕੋਈ ਮਸ਼ਹੂਰ ਆਪਣੇ ਇਲਾਕੇ ਦਾ ਖਿੰਦੋ ਖਿੰਦੋ ਉਹ ਕਿੱਥੋਂ ਦਾ ਉਹ ਇਹਨਾਂ ਪਿੰਡਾਂ ਦਾ ਸੀ ਕਿਸੇ ਦਾ ਅਤੇ ਅਕਬਰ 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 ਅਤੇ ਬਾਕੀ ਦੇ ਨਾਲ ਉਹ ਤਾਂ ਫਿਰ ਹੁੰਦਾ ਨਾ ਛੋਟਾ ਮੋਟਾ ਸੀ ਜਾਣੀ ਕਿ ਇਹ ਮਸ਼ਹੂਰ ਖਿਲਾੜੀ ਹਨ ਇਹ ਮਸ਼ਹੂਰ ਖਿਲਾੜੀ ਜਾਣੀ ਕਿ ਜਿਹੜੇ ਨਾਮੀ ਗਨਾਮੀ ਸਮਝਦੇ ਨਾਮੀ ਗਨਾਮੀ ਸਾਡੇ ਪਿੰਡਾਂ ਦੇ ਠੀਕ ਅਤੇ ਅੱਛਾ ਤੁਸੀਂ ਕੋਈ ਪੀਰ ਮਿੱਠੇ ਨੂੰ ਤਲਕ ਵੀ ਦੱਸ ਦਿਓ ਕਿ ਬਾਬੇ ਪੀਰ ਮਿੱਠੇ ਨੂੰ ਤੁਸੀਂ ਦੇਖਿਆ ਜਦੋਂ ਗਦਾ ਕਰਦਾ ਰਿਹਾ ਬਾਜ਼ਾਰ ਦੇ ਵਿੱਚ ਉਹ ਹੁੰਦਾ ਸੀ ਮੈਨੂੰ ਪਤਾ ਅੱਛਾ ਜੀ ਉਹ ਸਵਾ ਪੈਰ ਗਦਾ ਕਰਦਾ ਸੀ ਜਦੋਂ ਸਵਾ ਪੈਰ ਹੋ ਜਾਣਾ ਅੱਛਾ ਅੱਜ ਦੇ ਵਿੱਚ ਕਿਸੇ ਨੇ ਦੁੱਧ ਦੇਣਾ ਕਿਸੇ ਨੇ ਘਿਓ ਦੋ ਠੀਕ ਹੈ ਠੀਕ ਫੜੀ ਦੇਣੀ ਟਿੰਡਾ ਕਿਉਂਕਿ ਇਹ ਗੱਲ ਮੈਂ ਆਪਣੇ ਮੁਕਾਮੀ ਜਿਹੜੇ ਨੇ ਉੱਥੋਂ ਦਰਮਾਨ ਦੇ ਕਈ ਬਜ਼ੁਰਗ ਜਿਹੜੇ ਮੁਕਾਮੀ ਉਹਨਾਂ ਕੋਲ ਪੁੱਛਿਆ ਤੇ ਉਹ ਕਹਿੰਦੇ ਅਸੀਂ ਨਹੀਂ ਦੇਖਿਆ ਤੇ ਤੁਸੀਂ ਵਾਹ ਪਹਿਲੇ ਬਜ਼ੁਰਗ ਹੋ ਜਿਹਨਾਂ ਨੇ ਦੱਸਿਆ ਕਿ ਅਸੀਂ ਯਾਰ ਕਈਆਂ ਬੰਦਿਆਂ ਨੂੰ ਪਤਾ ਹੁੰਦਾ ਲਾਪਰਵਾਹੀ ਕਰ ਛੱਡਦੇ ਨੇ ਅੱਛਾ ਐਵੇਂ ਜਿਹਨੇ ਤੁਸੀਂ ਅੱਖੀ ਦੇਖਿਆ ਉਹਨਾਂ ਬਜ਼ੁਰਗਾਂ ਨੂੰ ਹਾਂ ਮੈਂ ਅੱਖੀ ਦੇਖਿਆ ਬਾਬੇ ਪੀਰ ਮਿੱਠਾ ਜਦੋਂ ਮਰ ਗਿਆ ਤਾਂ ਬੱਖੀ ਭਾਰ ਪਿਆਦਾ ਸੀ ਅੱਛਾ ਜੀ ਅਸੀਂ ਪਾਣੀ ਡਾਹ ਕੇ ਆਏ ਸਾਂ ਉੱਥੋਂ ਡਬਰ ਤੋਂ ਅੱਛਾ ਅਤੇ ਉਹ ਰਾਈ ਸੀ ਕਿਤੇ ਲਗਾ ਖੜਾ ਯਾਰ ਬਾਬੇ ਵਾਲ ਦੇਖੋ ਹਾਂ ਜਦੋਂ ਅਸੀਂ ਗਏ ਸਾਂ ਉਦੋਂ ਵੀ ਐਸੇ ਭਾਰ ਪਿਆਦਾ ਸੀ ਅੱਛਾ ਜੀ ਧੁੱਪ ਸੀ ਬੜੀ ਗਰਮੀ ਬੜੀ ਸੀ ਠੀਕ ਹੈ ਅਤੇ ਗਾਹ ਕੇ ਦੇਖੋ ਹਾਂ ਕਿਤੇ ਫੌਜ ਨਹੀਂ ਹੋ ਗਿਆ ਠੀਕ ਹੈ ਅਤੇ ਅਸੀਂ ਦੋ ਵਜੇ ਗਾਹ ਹੋਏ ਸਾਂ ਅੱਛਾ ਜੀ ਇੱਕ ਲਾੜੀ ਦਾ ਮੁੰਡਾ ਸੀ ਉਹਦਾ ਨਾਂ ਸੀ ਤਾਲ ਪਸਾਨ ਅੱਛਾ ਜੀ ਅਸੀਂ ਦੋ ਜਣੇ ਪਹਿਲਾਂ ਗਏ ਹਾਂ ਅੱਛਾ ਫਿਰ ਇੱਕ ਝੂਰਾ ਦਾ ਮੁੰਡਾ ਸੀ ਜੱਗਾ ਅੱਛਾ ਉਹਦਾ ਨਾਂ ਜੱਗਾ ਸੀ ਉਹਨੂੰ ਵੀ ਸੱਦਿਆ ਉਹਨੂੰ ਵੀ ਦੇਖਿਆ ਟੋਟ ਆ ਕੇ ਉਸ ਵੇਲੇ ਤੁਸੀਂ ਕਿੱਡੇ ਕੁ ਹੋ ਅਸੀਂ ਜਵਾਨ ਹੋਏ ਹਾਂ ਮੁੰਡਿਆਂ ਨਾਲ ਤਗੜੇ ਹਾਂ ਅੱਛਾ ਜਵਾਨ ਹੋਏ ਠੀਕ ਹੈ ਠੀਕ ਅਤੇ ਉਹ ਦੇਖ ਕੇ ਨਾ ਆਹਾਂ ਕਿ ਵੀ ਫੌਤ ਹੋ ਗਿਆ ਅੱਛਾ ਜੀ ਫਿਰ ਉਹ ਜਿਹੜਾ ਆਸ ਪਾਸੇ ਖੱਤਾ ਉਹ ਮੀਰ ਕੋ ਕਮਾਨ ਅਸੀਂ ਘਾਟੇ ਕਮਾਨ ਦਾ ਅੱਛਾ ਉਹ ਬਾਈ ਦੀ ਪਾਈ ਕਿਸੇ ਨੇ ਕੁਛ ਪਟੋਈ ਦੀ ਮੁੰਡੀ ਦੀ ਕੋਈ ਨਹੀਂ ਪਟੋਈ ਆਖਣ ਲੱਗ ਪਿਆ ਅੱਲਾ ਦਾ ਬੰਦਾ ਫਕੀਰ ਲੋਕ ਆ ਅਤੇ ਕੋਈ ਕਾਂ ਕੁੱਤਾ ਨਹੀਂ ਇਲਾਜ ਖਰਾਬ ਕਰ ਅਤੇ ਇਹਨੂੰ ਦਫਨ ਕਰ ਲਈ ਉਹ ਰਾਈ ਨੇ ਅੱਗੇ ਖਲੋਤਾ ਸਾਈ ਰਾਈ ਉਹਦਾ ਨਾਂ ਸੀ ਸਾਈ ਰਾਈ ਹਾਂ ਅੱਛਾ ਦਰਮਾਨ ਦਾ ਸੀ ਲਾੜੀ ਦਾ ਲਾੜੀ ਦਾ ਠੀਕ ਹੈ ਠੀਕ ਅਤੇ ਜੱਟਾ ਹੁੰਦਾ ਸੀ ਉਹਦਾ ਨਾਂ ਉਤਰਨ ਖਤਰੇ ਉਹਦਾ ਵਿਆਹ ਨਹੀਂ ਹੋਇਆ ਸਾਫੂ ਦਾ ਭਰਾ ਸੀ ਉਹ ਕਿੱਥੋਂ ਦਾ ਸੀ ਆ ਬਸ਼ੀਰ ਉਹਨਾਂ ਦਾ ਚਾਚਾ ਮੀ ਉਹਨਾਂ ਦਾ ਚਾਚਾ ਪਾਇਆ ਸੀ ਨਹੀਂ ਕਿਹੜੇ ਪਿੰਡ ਦਾ ਪਿੰਡ ਕਿਹੜਾ ਨਿੱਕੀ ਲਾੜੀ ਦਾ ਨਿੱਕੀ ਅੱਛਾ ਨਿੱਕੀ ਲਾੜੀ ਸਿਆਣੇ ਬੰਦੇ ਇਹ ਹਨ ਵਿੱਚ ਦੋ ਠੀਕ ਹੈ ਠੀਕ ਹੈ ਅਤੇ ਅਸੀਂ ਮੁੰਡਣ ਬਾਅਦ ਹਾਂ ਪੰਜ ਛੇ ਠੀਕ ਹੈ ਠੀਕ ਹੈ ਕੁੜੀਆਂ ਨਾਲ ਅੱਠ ਦਸ ਠੀਕ ਹੈ ਠੀਕ ਚੁਮਿਆਰਾਂ ਦੀਆਂ ਝੂਰਾਂ ਦੀਆਂ ਮਾਂ ਠੀਕ ਹੈ ਠੀਕ ਹੈ ਸਾਰੀਆਂ ਦੀਆਂ ਠੀਕ ਪਹਿਲਾਂ ਮੁੰਡ ਨਾਲ ਚ ਨੇ ਅੱਛਾ ਜੀ ਫਿਰ ਝੋਲੀਆਂ ਨਾਲ ਮਿੱਟੀ ਸੋਚ ਸੋਚ ਕੇ ਅਤੇ ਲਿਆ ਕੇ ਅਤੇ ਪੱਧਰੀ ਕਰਦੇ ਗਏ ਉਹ ਦੋ ਜਣੇ ਅੱਛਾ ਜੀ ਲਗਿਆ ਕਰ ਕੱਢ ਪਾਣੀ ਲਿਆਵਾਂਗੇ ਅੱਛਾ ਅਤੇ ਤੂੜੀ ਲਿਆਵਾਂਗੇ ਪੇੜ ਹੁੰਦੇ ਹਨ ਪਿੰਡੋ ਵਾਲੇ ਪਾਸੇ ਚੱਪੜੀ ਹੁੰਦੀ ਅੱਛਾ ਉਹ ਤਾਂ ਤੂੜੀ ਪੁਰਾਣੀ ਲੈਂਦੀ ਵੰਡ ਬੰਨ ਕੇ ਝਾਟੀਆਂ ਹੁੰਦੀਆਂ ਹਨ ਉਹ ਲੈਂਦੀਆਂ ਠੀਕ ਪਾਣੀ ਦਾ ਭਰ ਕੇ ਕਰਦੀ ਕਹਾਣੀ ਕੀਤੀ ਠੀਕ ਉਹ ਇੱਕ ਦਿਨ ਵੀ ਦੁਪਹਿਰ ਉੱਥੇ ਗੁਜ਼ਾਰੀ ਅੱਛਾ ਅਤੇ ਦੂਸਰੀ ਦੁਪਹਿਰ ਲਿੰਬਿਆ ਪਰੋਲਿਆ ਅਤੇ ਤੀਸਰੇ ਦਿਨ ਕੁੜੀਆਂ ਨੇ ਪੋਚਾ ਪਾਚਾ ਫੇਰ ਲਿਆ ਉਹ ਉੱਥੋਂ ਪਿੱਪਲ ਦੇ ਕੋਲ ਅੱਗੇ ਤੁਸੀਂ ਜਨਾਜ਼ਾ ਪੜ੍ਹੇ ਦਾ ਹਾਂ ਤੁਸੀਂ ਬਜ਼ੁਰਗਾਂ ਦਾ ਜਨਾਜ਼ਾ ਪੜ੍ਹੇ ਦੇ ਹਾਂਜੀ ਅਤੇ ਪਹਿਲੇ ਕਹਿੰਦੇ ਨੇ ਇਹਨਾਂ ਨੂੰ ਬਜ਼ੁਰਗਾਂ ਨੂੰ ਕਹਿੰਦੇ ਰਹੇ ਸਾਈ ਮਤਲਬ ਕਿ ਕਈ ਪਹਿਲੇ ਸਾਈ ਕਹਿੰਦੇ ਹਨ ਉਹ ਦੁਰਵੇਸ਼ ਬਣਦਾ ਚਾਹੀਦਾ ਠੀਕ ਠੀਕ ਦੁਰਵੇਸ਼ਾਂ ਲੋਕਾਂ ਨੂੰ ਸਾਈ ਲੋਕ ਆਖਦੇ ਹਨ ਹੁਣ ਵੀ ਉਹ ਗੱਲ ਆ ਠੀਕ ਹੈ
अच्छा तो इन्होंने बुजुर्गों ने मतलब जो गमरोले वाला वाकया दसते हैं ये भला ठीक है भी कहें उ गदा नहीं करना मना चले मना है गदा कर उदन चले गया ना एक दिन अच्छा। तो मैं किसी का स्नेह ला के गया हाँ अच्छा। पता नहीं मैं तलनों आया हाँ ज कितों आया हाँ हाँ अच्छा तो इतों मास्टर ने पढ़ा के तो न्याणे जड़े गए ना पढ़ के कि लोगों के गरमोले गए अच्छा ये भरिया ये ला पे ढेमा मारन कौन न्याणे अच्छा बाबे हाँ अच्छा वो आखन लगा मैं थोड़ा की बिगाड़िया तुम पढ़ के आए थानू मास्टर की पढ़ाने अच्छा मैं थानू की आख्या ठीक है वो न्याणे नहीं मुड़न न्याणे जो ख्याल पाए ने उस पाए ठीक है ठीक वो गुस्से पाई ही बगी जी उन्हें भी दूसरा ढेमा मारे अच्छा हाँ वो जरा मास्टर ही ना वो घर पै गया बाबे दे हाँ अच्छा मैं क्या यार मैं दूर दूर तक आया ये साई लोग मैं आखिर जा रहे सारे ढेमा मारे कर तो वो इन्हें उठा के कहते गुस्से जान के बगाइया ने उन्हें कड़ी मारी है अब त्राए कर तो तू इन हाथी पैरों फर्क नहीं करे कर ये कड़ी अकलबंदी करे करना हाँ जी ठीक है जे अगली गल आ गई उन्हें आख्या जाओ अस पिंड बीमार जड़ा होगा वह ठीक नहीं होगा तो जे मैं नहीं ना गदा इस पिंड करा तो कोई फकीर नहीं अच्छा गदा करके मेरे देश से नहीं लाएगा अच्छा तो मेरा ना चलेगा ये गरमोले का बाबू जिधर मां के आया ना गरमोला उस दिन मच के बच्चे पकोया मच वो भी लादा रहा इन्होंने मच का मच दिखाया अच्छा पहले इतने मजावर किड़ा आया पहले मजावर मुझे बाबू आया हाँ जानी कि बाबे होने का हकने तो बाद पहले मजावर बाबू आया बाबू आया तो दसो यारा कोई जो जो तुम जानते उस बाद फिर कि मजावर आया और तो बाद और कई मैं तू बने बाबू ही इतों का मलेगा मलेगा तो उस तो बाद मैं कि उस बाद बारे आया कि कोई देवली वाले का बंदा ही शरीफ शरीफ वह ना खेद की भारा जहाँ छत्तियाँ छत्तियाँ वो शरीफ ही ना पता नहीं मेरा हाँ छत्तियाँ तो नाल बेगम भी रही रही बेगम नाल कुड़ियां चार पांच नाल मुंडे ओ मुंडे के बोलदे रहे थोड़ी जी उधर दी जबान झांगल दी उधर दी आ उधरों कट कर आया रही ओ अच्छा जिनी को शरीफ ओ शरीफ दो बाद च आया उरे बाद बाबू दे बाद आहो बाद च आया ना नहीं एक एक मलक भी दस देने दरमान दा कोई रिया है ओ नहीं ओ मैं तुम दसना गल ओ भी करी मलक नहीं सी खौर आती जरा मैं के बिठा के आया सलाम करके जाने उधर मैं तुर गया उधर आन खलोते दुए जी एम पी आई कौड़ी के प्लेयर भी हाँ कट्ठे इज्जत करने पैंती ही चेयरमैन जी ही ओका पा के डट के बैठा दरबार वाल पिट दी थी कौन वो जरा दौली वाला ही मलंग अच्छा जरा बुढ़िया लिया था ही ठीक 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 तो जनानी भी जरा लोग दुध दे के जाते हैं वो जमा छड़ी तो बड़े बड़े रिड़क के तो घ्यो भी बेच छड़ी ही तो लस्सी बेच छड़ी वो रिड़कती पी तो यदि बीवी जी ना वो कोल खलोती दी ही ठीक उन्हें नहीं आख्या बह जा खलो जा ना उन्हें उठ के मंजी जा बिले बिले निके निके बूटे थोड़े जे बूटे लाए थे बिले बिले लोगों ने ठीक है ठीक ए ऐ पिया उरा नू आ गया दुआ खार करके मलंगनी ने ना बहुत खलो खलो रही मैं ओदे कोल जाके ना तो मैं क्या मलंगा तू कि करेगा मजावरी मजावरी
ਉਹ ਮੈਂ ਗਿਆ ਇਸ ਬੰਦੇ ਨਾਲ ਨਾ ਦੁਆ ਨਾ ਸਲਾਮ ਨਾ ਬਾਹੋ ਨਾ ਖਲੋ ਪਰਦੇ ਨਾਲ ਆ ਗਿਆ ਇਹਨਾਂ ਦੀ ਸਿਹਤ ਤੂੰ ਇੱਥੇ ਰਹਿਣਾ ਉਹ ਮੈਂ ਉਹਨੂੰ ਪਰਦੇ ਨਾਲ ਆਖਾਂ ਪਿਆ ਅੱਛਾ ਮੈਂ ਗਿਆ ਉਹ ਕੁੜੀ ਵੀ ਖਲੋ ਰਹੀ ਹੈ ਅੱਛਾ ਨਾ ਤੇਰੀ ਬੀਬੀ ਨੇ ਉਹਨੂੰ ਬਹੁਤ ਖਲੋ ਆਖਿਆ ਨਾ ਤੂੰ ਆਖਿਆ ਠੀਕ ਹੈ ਅਤੇ ਮੈਂ ਤੂੰ ਹੈਰਾਨਾ ਕਿੱਥੇ ਰਹਿਣ ਉਹ ਇਹਦੇ ਕੰਨ 'ਚ ਬਾਜ ਪੈ ਗਈ ਐਂਪੀਏ ਦੇ ਅੱਛਾ ਆਂਦਾ ਇਹਨੂੰ ਕੰਨੋਂ ਫਾੜ ਕੇ ਚੇਲਾ ਆਖਾਂ ਤੂੰ ਆਊਂਗਾ ਫਿਰ ਕਹਿੰਦਾ ਅਤੇ ਜਾਇਆ ਤਾਂ ਤੇਰੇ ਕੋਲ ਆਖੀਏ ਫੜੀ ਤੂੰ ਰੱਖ ਦੇ ਮੋਰਾਂ ਜੋ ਅੱਛਾ ਮੈਂ ਕਿਹਾ ਜੀ ਰੰਗ ਆਦਮੀ ਆ ਮੈਂ ਮਾਰਦਾ ਠੀਕ ਠੀਕ ਇਹ ਤਾਂ ਹੋ ਗਈ ਨਾ ਮਸਲਾ ਇਹ ਤਾਂ ਬਾਅਦ 'ਚ ਗੱਲ ਹੋਈ ਨਾ ਨਹੀਂ ਇਸ ਤੋਂ ਪਹਿਲਾਂ ਨਾ ਬਾਬ ਜਿਸ ਟਾਈਮ ਕਹਿੰਦੇ ਪਹਿਲੇ ਹੀ ਇੱਕ ਇੱਥੋਂ ਦਾ ਇੱਥੋਂ ਦਾ ਮੈਂ ਡੰਡੋਰ ਦਾ ਵੀ ਕੋਈ ਬਜ਼ੁਰਗ ਦੱਸਣ ਰਿਹਾ ਆ ਨਹੀਂ ਯਾਰ ਮੈਨੂੰ ਸਾਡਾ ਪਤਾ ਡੰਡੋਰ ਦਾ ਪਿੰਡ ਬਾਅਦ 'ਚ ਲੋਕ ਆਣ ਕੇ ਜਾਂਦੇ ਰਹੇ ਅਤੇ ਇੱਕ ਪਿੰਡ ਦਾ ਮਤਲਬ ਕਿ ਮਲਕ ਤੇਲੀ ਕੋਈ ਅਸਲੂ ਤੇਲੀ ਔਰ ਬਾਅਦ 'ਚ ਆਉਂਦੇ ਰਹੇ ਨਾ ਖਾਣੇ ਦੇ ਆਉਂਦੇ ਰਹੇ ਨਹੀਂ ਅਸਲੂ ਤੇ ਇਹ ਤਾਂ ਬਾਅਦ 'ਚ ਆਇਆ ਜਿਹੜਾ ਮਲੰਗ ਤੁਸੀਂ ਦੱਸਿਆ ਨਾ ਮੋਟਾ ਇਹ ਤਾਂ ਬਾਅਦ 'ਚ ਆਇਆ ਇਹਨੂੰ ਤਾਂ ਮੈਂ ਵੀ ਦੇਖਿਆ ਨਾ ਯਾਰ ਗੱਲ ਸੁਣਨ ਕਰਕੇ ਅੱਛਾ ਇਹ ਐਵੇਂ ਪਿਆ ਆਪੋ ਆਪਣੀਆਂ ਚਲਾਉਂਦੇ ਲੋਕ ਉਹ ਇਹਨਾਂ ਮੈਨੂੰ ਲੱਗਿਆ ਆਖਿਆ ਬਈ ਇਹਨੂੰ ਇੱਥੇ ਕੱਢ ਅੱਛਾ ਅਤੇ ਇੱਥੇ ਡੇਰਾ ਲਾ ਲਾ ਮੈਂ ਕਿਹਾ ਜੀ ਮੈਂ ਜੀ ਡਿਊਟੀ 'ਤੇ ਲੱਗੀ ਦੀ ਆ ਅਤੇ ਮੈਂ ਉੱਥੋਂ ਆ ਕੇ ਮੈਂ ਇੱਥੇ ਕਰ ਸਕਦਾ ਹੈ ਠੀਕ ਉਹਦੇ 'ਤੇ ਉਹ ਗਏ ਘਰ ਨੂੰ ਚਲੇ ਮੈਂ ਤੁਰ ਕੇ ਆਉਣਾ ਸੀ ਉਹ ਗੱਡੀ 'ਤੇ ਗਏ ਠੀਕ ਉਹਨੂੰ ਲੱਗਿਆ ਆਖਣਾ ਆਪਣਾ ਮੰਜੀ ਪੀੜੀ ਚੁੱਕ ਅਤੇ ਲੈ ਜਾ ਜਿੱਥੋਂ ਦਾ ਤੂੰ ਹੈ ਉੱਥੇ ਲੈ ਜਾ ਜਿੱਥੇ ਤੇਰਾ ਦਿਲ ਕਰਦਾ ਤੂੰ ਆਪਣਾ ਡੇਰਾ ਡਾਂਡਾ ਚੁੱਕ ਲਿਆ ਉਹਨੂੰ ਆਖਾਂ ਆ ਕੀ ਆ ਉਹਨੇ ਕੋਈ ਜਿੰਨਾ ਦੋਨੋਂ ਜੀਆਂ ਕੋਈ ਕੁੜੀਆਂ ਬਣੇ ਕੋਈ ਸਮਾਨ ਕੋਈ ਚੁੱਕਿਆ ਕੋਈ ਵਿਚਲੇ ਚੱਕ ਲਿਆ ਗਏ ਬਾਕੀ ਕੁਝ ਰਿਹਾ ਜਾਂ ਨਹੀਂ ਰਿਹਾ ਸਮਾਨ ਆਪਣਾ ਢੋਂਦਾ ਫਿਰ ਠੀਕ ਠੀਕ ਇਹ ਦੋਏ ਜੀ ਆ ਗਏ ਮੇਰੇ ਤੋਂ ਪਹਿਲਾਂ ਗੱਡੀ ਲੈ ਕੇ ਆਣ ਚੱਲਿਆ ਜੀ ਕਬਰਾਂ ਇੱਥੇ ਆ ਗਏ ਅੱਛਾ ਮੈਂ ਆਇਆ ਤਾਂ ਮੈਨੂੰ ਲੱਗਿਆ ਕਿ ਗੱਡੀ 'ਚ ਬਹਿ ਉੱਥੇ ਚੱਲ ਮੈਂ ਨਾ ਨਹੀਂ ਕੀਤੀ ਮੈਂ ਕਿਹਾ ਬਈ ਮੈਂ ਜਾਣਾ ਜ਼ਰੂਰ ਹੈ ਤੁਹਾਡੇ ਨਾਲ ਮੈਂ ਤੁਹਾਡੇ ਪਿੰਡ ਦਾ ਬੰਦਾ ਖਵਾਲ ਕੇ ਆਉਂਦਾ ਮੈਨੂੰ ਫਿਰ ਉਹ ਲੈ ਕੇ ਗਏ ਉਹ ਖੁਆਰਿਆਂ ਦਾ ਮੁੰਡਾ ਵੱਡਾ ਵਾਲ ਆ ਰਾਮੇ ਖੁਆਰੀ ਗੌਰੀ ਗੌਰੀ ਰਾਮੇ ਖੁਆਰੇ ਦਾ ਉਹ ਬਿਠਾ ਮੈਂ ਤੁਹਾਨੂੰ ਦੱਸਣਾ ਨਾ ਕਿ ਇਹ ਜਿਹੜੇ ਨੇ ਇਹ ਜਿਹੜੇ ਤੁਸੀਂ ਦੱਸਦੇ ਵੀ ਗੌਰੇ ਮੁੰਡਾ ਜਿਹਨੂੰ ਗੌਰੀ ਬਿਠਾਇਆ ਇਹ ਮੈਂ ਜਿਹਨੇ ਆਖੀ ਉਹਨੂੰ ਵੀ ਦੇਖਿਆ ਸ਼ਰੀਫ ਨੂੰ ਵੀ ਦੇਖਿਆ ਆਪਣੀ ਅੱਖੀ ਉਹ ਜਿਹੜਾ ਤੁਸੀਂ ਦੱਸਿਆ ਮੋਟਾ ਜਿਹੜਾ ਮੁੰਡਾ ਕਿ ਫਿਰ ਉਧਰ ਦੀ ਬੀਬੀ ਲਿਆਂਦੇ ਨਾਲ ਉਹ ਵੀ ਮੈਂ ਦੇਖਿਆ ਉਸ ਤੋਂ ਪਹਿਲਾਂ ਦੀ ਜਿਹੜੀ ਗੱਲ ਜਦੋਂ ਸ਼ੁਰੂ ਮੁੰਡਾ ਕਿ ਹੋਇਆ ਉਹ ਪਹਿਲਾਂ ਪਹਿਲੇ ਉਹ ਬਾਬੂ ਜਿਹੜਾ ਮਰਿਆ ਸੀ ਸਕੰਜਰ ਚਲੋ ਫਿਰ ਠੀਕ ਹੈ ਜਿਸ ਤਰ੍ਹਾਂ ਤੁਸੀਂ ਕਹਿੰਦੇ ਜਿਹੜਾ ਵਿੱਚ ਪਾ ਕੇ ਫਕੋਇਆ ਸੀ ਹੋਰ ਕੋਈ ਨਹੀਂ ਫਿਰ ਆਉਂਦਾ ਨਹੀਂ ਅਸਲੂ ਤੇਰੀ ਵੀ ਦੱਸਦੇ ਨੇ ਕੋਈ ਅਸਲੂ ਉਹ ਬਾਅਦ ਦੇ ਨਾਲ ਉਹਦੇ ਨਹੀਂ ਉਦੋਂ ਹੀ ਪਹਿਲੇ ਬਲਕਿ ਸਟਾਰਟ 'ਚ ਕਹਿੰਦੇ ਨੇ ਅਸਲੂ ਤੇਰੀ ਬਾਅਦ 'ਚ ਫਿਰ ਕੋਈ ਨਹੀਂ ਗਿਆ ਤੇ ਨਹੀਂ ਕੋਈ ਗੱਲ ਨਹੀਂ ਬਾਅਦ ਅਤੇ ਇੱਕ ਫਿਰ ਸਦੀਕ ਕੋਈ ਡੰਡੋਰ ਦਾ ਪਤਾ ਨਹੀਂ ਕੋਈ ਸਦੀਕ ਡੰਡੋਰ ਦਾ ਸਦੀਕ ਕੋਈ ਨਹੀਂ ਬਾਅਦ ਦੇ ਵਿੱਚ ਦੇਖੋ ਦੇਖੀ ਕਿਤੇ ਕੁਝ ਉੱਥੇ ਮੇਰੇ ਕੋਲ ਪਤਾ ਕੋਈ ਤੇ ਕਦੇ ਕੋਈ ਉਹਦਾ ਹੋ ਗਿਆ ਅਤੇ ਹੁਣ ਕੋਈ ਹੋਰ ਕੋਈ ਗੱਲ ਦੱਸੋ ਕੋਈ ਆਪਣੀ ਜ਼ਿੰਦਗੀ ਦੀ ਚਲੋ ਇੱਕ ਤਾਂ ਹੁਣ ਹੋ ਗਿਆ ਨਾ ਇਹ ਤਾਂ ਬਜ਼ੁਰਗਾਂ ਦੇ ਮਤਲਬ ਹੋ ਗਿਆ ਨਾ ਕੋਈ ਹੋਰ ਕੋਈ ਯਾਦਗਿਰੀ ਕੋਈ ਵਾਕਿਆ ਕੋਈ ਯਾਦਗਾਰ ਕੋਈ ਵਾਕਿਆ ਦੱਸੋਗੇ ਆਪਣਾ ਹੋਰ ਵਾਕਿਆ ਮੈਂ ਕੀ ਦੱਸਣਾ ਜ਼ਿੰਦਗੀ ਦਾ ਕੋਈ ਯਾਦਗਾਰ ਵਾਕਿਆ ਯਾਦਗਾਰ ਬਾਤ ਕਿਆ ਹੋਏ ਭਾਈ ਫੂਕ ਭਾਂਡਾ ਕਰਦੇ ਰਹੇ ਚੰਗਾ ਮਾੜਾ ਕੋਈ ਕਿਸੇ ਨੂੰ ਆਰਾਮ ਆ ਜਾਂਦਾ ਸੀ ਕਿਸੇ ਨੂੰ ਨਹੀਂ ਆਉਂਦਾ ਬਾਕੀ ਕਈਆਂ ਤੀਆਂ ਇਹ ਜਿੱਥੇ ਬੈਠੇ ਰਹੋ ਇਹ ਬਜ਼ੁਰਗਾਂ ਦਾ ਕੀ ਨਾਮ ਚਿਰਾਗ ਸ਼ਾਹ ਵਾਲੀ ਚਿਰਾਗ ਸ਼ਾਹ ਵਾਲੀ ਤਾਂ ਕੀ ਪਤਾ ਇਹਨਾਂ ਨੇ ਪਤਾ ਚੱਲੀ ਚਿਰਾਗ ਸ਼ਾਹ ਵਾਲੀ ਹੈ ਚਿਰਾਗ ਸ਼ਾਹ ਵਾਲੀ ਇਹ ਕਿੰਨੀ ਕੁ ਦੇਰ ਹੋ ਗਿਆ ਮਜ਼ਾਵਰੇ ਇਹ ਜੰਗ ਉਦੋਂ ਰਾਜ ਅੰਗਰੇਜ਼ਾਂ ਦਾ ਹੀ ਜਾਂਦਾ ਇਹ ਜਿਹਨੇ ਤੁਹਾਡੀ ਉਸ ਤੋਂ ਪਹਿਲਾਂ ਦਾ ਬਣਿਆ ਹਾਂਜੀ ਪਹਿਲਾਂ ਦਾ ਅਸੀਂ ਤਾਂ ਉਹਦੇ ਕਹੋਂਗੇ ਕਰਮ ਸਿੰਘ ਕਹੋਂਗੇ ਸੁਣੀ ਸੀ ਨਾ ਗੱਲ ਬਾਲ ਕੇ ਘਰ ਬਾਲ ਕੇ ਮੁਸਲਮਾਨ ਹੋਇਆ ਜਾਏ ਉਹਦੇ ਕੋਲ ਸਾਰੀ ਗੱਲ ਪੁੱਛੀ ਤੁਸੀਂ ਸਿੰਘ ਜੀ ਕਰਾਉਂਦੇ ਉਹਦੇ ਨਾਂ ਜੀ ਅਤੇ ਕੀ ਕੋਈ ਜਿਹੜਾ ਕਰਮ ਸਿੰਘ ਸੀ ਉਹ ਇਹਨਾਂ ਦੀ ਸਿੰਘ ਜੀ ਕਰਾਉਂਦਾ ਰਹੇ ਸਾਰਾ ਪਿੰਡ ਹੀ ਕਰਾਉਂਦਾ ਸੀ ਮਸਲਮ ਜੀ ਨੇ ਕਰਮ ਸਿੰਘ ਦੇ ਚੌਧਰੀ ਸੀ ਨਾ ਮੁੰਡਾ ਮਸਲਮ ਜੀ ਨੇ ਉਹ ਸਿੰਘ ਜੀ ਕਰਾਉਂਦੇ ਰਹੇ ਹਾਂ ਇਹ ਪਾਕਿਸਤਾਨ ਬਣਨ ਤੋਂ ਪਹਿਲਾਂ ਹਾਂਜੀ ਜਿਹੜੀਆਂ ਗੁਰਦੁਆਰੇ ਤੋਂ ਇੱਟਾਂ ਵਧੀਆਂ ਹਨ ਐਡੀਆਂ ਐਡੀਆਂ ਚੌ ਐਡੀਆਂ ਗੁਰਦੁਆਰਾ ਕਿੱਥੇ ਭਲਾ ਉਹ ਜਿੱਥੇ ਮਸੀਤ ਬਣੀ ਹੁੰਦੀ ਆ ਪਟਲੀ ਅੱਛਾ ਇੱਥੇ ਗੁਰਦੁਆਰਾ ਸੀ ਅਤੇ ਇਹ ਕਦੋਂ